जी आया नू प्यारे विद्यार्थियों, इंग्लिश मीडियम दी 8th क्लास दी मैथ बुक चैप्टर नंबर 4 डाटा हैंडलिंग एक्सरसाइज 4.2 शुरू करन जा रहे हैं। ते पहले 3 क्वेश्चंस इस वीडियो विच असी करांगे। तुसी वीडियो नू बड़े ध्यान दे नाल देखो, सुनो ते समझो। सॉल्यूशंस नू अपनी नोटबुक विच कॉपी डाउन कर लो, पर बाद विचों क्वेश्चंस नू अपने आप करन दी प्रैक्टिस भी तुसी जरूर करो। सवाल शुरू करिए। अगे वधन तो पहले प्यारे विद्यार्थी तुहानू दसदा, इसी चैनल दे उत्ते चरसाल कैप्टन यशपाल सिंह ते तुहानू 3 प्लेलिस्ट 8वीं क्लास दियां होर मिलणगियां। एक हैगी 8 साइंस, जिहदे विच इंग्लिश मीडियम विच तुहाडी साइंस दी बुक सारी सॉल्व कर दित्ती गई है। फिर दूसरी हैगी 8 ग्रामर, जिहदे विच इंग्लिश दी ग्रामर एंड कंपोजिशन दी बुक दी एक्सरसाइज हल कीतियां। ते तीसरी हैगी 8 इंग्लिश, जिहदे विच तुहाडी इंग्लिश दी बुक माई इंग्लिश कंपेनियन उह सारी सॉल्व करके पा दित्ती गई है। सो तुसीं उह वीडियोज़ भी देख सकते हो। सो हुण शुरू करिए सवाल। कहते ड्रॉ हिस्टोग्राम ऑफ द फॉलोइंग। सो पहला क्वेश्चन है, मार्क्स क्लास इंटरवल देता है 0 to 10, 6 स्टूडेंट्स, मतलब 0 तो लेके 10 मार्क्स आए ने 6 स्टूडेंट्स दे, 10 तो लेके 20 तक मार्क्स आए ने 9 स्टूडेंट्स दे, 20 टू 30 तक मार्क्स आए ने 12 स्टूडेंट्स दे, 30 टू 40 तक मार्क्स आए ने 8 स्टूडेंट्स दे, 40 टू 50 तक मार्क्स आए ने 10 स्टूडेंट्स, 50 टू 60 तक मार्क्स आए ने 5 स्टूडेंट्स है। सो सानू टेबल जो फ्रीकुएंसी डिस्ट्रीब्यूशन टेबल इन्होंने दिता हुआ है, मार्क्स है, मतलब क्लास इंटरवल हैगी किस्म की, तो फ्रीकुएंसी हैगी है। हुण बच्चे हिस्टोग्राम के रूप में असी पेश करना है। हिस्टोग्राम इज नथिंग बट अ रैक्टेंगल विच आर एडजसेंट, विच आर टचिंग ईच अदर, ठीक है, विच आर अ कॉमन साइड। तो वह की होंगे बच्चे, जी फ्रीकुएंसी होंगी है, नंबर ऑफ स्टूडेंट जी फ्रीकुएंसी है, इनू असी रैक्टेंगल की हाइट के नाल दिखाने, ठीक है। सो इस रैक्टेंगल की हाइट 6 यूनिट्स होगी, यदि 5 यूनिट्स, यदि 12 यूनिट्स, 8 यूनिट्स, 10 यूनिट्स, 5 यूनिट्स, तो किस तरह बनाने देखिए। इस तरह बच्चों एक वर्टिकल लाइन लेनी है, फिर है एक हॉरिजॉन्टल लाइन लेनी है, मतलब बोथ आर परपेंडिकुलर टू ईच अदर, ठीक है। इतने लिखना मार्क्स, तो इतों की शुरू करना है, 0 है वाला, 0 to 10 मार्क्स, 10 to 20, 20 to 30, 30 to 40, 40 to 50, 50 to 60, ए क्लास इंटरवल सी साडे। सो सीगा 0 to 10 मार्क्स आए थे 6 स्टूडेंट्स है, तो बच्चों जो वर्टिकल है इतने असं लिखना है नंबर ऑफ स्टूडेंट्स, यदा एरो बना रहना, नंबर ऑफ स्टूडेंट्स, इतने मार्क्स एरो बना रहना। सो मार्क्स का तो क्लास इंटरवल साडा आ जाएगा। हुण बच्चों सानू स्टूडेंट्स 12 तक चाहिए ने, सो यानी कि यह जो आखिरी हैगा वो घट तो घट 12 होना चाहिए, 12 या 14 भी हो सकता है, 13 हो सकता है। सो असी की किया, एक स्केल ले लिया, 1 यूनिट इज इक्वल टू 2 स्टूडेंट्स, मतलब कि यह जो यूनिट है ग्राफ की एक बॉक्स है जरा, उन्होंने मैं 2 स्टूडेंट के बारे लिया। अगर मैं एक लवाँगा तो बच्चों जो स्केल जी लंबाई है डबल हो जाएगी, तो स्लाइड तो बाहर चली जाएगी, तो ग्राफ जो बहुत लंबा बन जाएगा। इस करके असी स्केल नू चूज कर सकते हैं कि जो एक डब्बा है जो ग्राफ का, जो एक बॉक्स स्क्वेयर की जो लेंथ हैगी है, उन्होंने असी एक 2 स्टूडेंट्स के बारे 2 स्टूडेंट्स के बराबर ले सकते हैं। सो 2, 4, 6, 8, 10 ते 12 स्टूडेंट्स हो गए। हुण बच्चों 0 to 10 मार्क्स आए थे, किन्ने स्टूडेंट्स थे? 6 स्टूडेंट्स थे। सो मैं इतने 6 तक नापया तो रैक्टेंगल बन गया, ठीक है। फिर आ गया बच्चों 10 to 20 तक मार्क्स आए थे 9 स्टूडेंट्स थे। सो 10 है 8, तो ये सेंटर च आ जाएगा 9, इदा मारेगा तो रैक्टेंगल बन जाएगा। फिर आ गया 20 to 30 मार्क्स आए 12 स्टूडेंट्स थे, सो कोरस्पोंडिंग टू दिस। फिर बच्चों 30 to 40 मार्क्स आए ने 8 स्टूडेंट्स है, सो इतों 8 इदा नापांगे फुटा रख के हॉरिजॉन्टल इस तरह, ठीक है। फिर आ गया बच्चों 40 to 50 मार्क्स आए ने 10 स्टूडेंट्स है, सो कॉरस्पोंडिंग टू दिस मार्क एट 10 आ गया, ठीक है, एट 10 आ गया। फिर आ गया बच्चों 50 to 60 मार्क्स आए ने 5 स्टूडेंट्स है, सो 6 और 4 के सेंटर में यह वाला 5 मार्क्स हो गया, तो यह साडा हिस्टोग्राम तैयार हो गया। इतने लिखना मार्क्स, एरो टू द राइट हैंड साइड, एरो टू द अपर डायरेक्शन, नंबर ऑफ स्टूडेंट्स, से पूरे बटा पूरे नंबर थोड़े आ जाएंगे, ठीक है जी। आओ अगला सवाल देखिए। हम क्वेश्चन नंबर 2 सिमिलर टू क्वेश्चन नंबर 1, पर डाटा बिखर डिफरेंट है, इतने क्लास इंटरवल्स दिते ने, क्लास इंटरवल 0 to 20, 20 to 40, 40 to 60, 60 to 80, 80 to 100। यह क्लास इंटरवल किस चीज़ का है यह दसिया नहीं है, मार्क्स है, पैसा है, खर्चा है, कुछ नहीं दसिया, तो इन्होंने लिखते फ्रीकुएंसी हैगी है, ठीक है। सो फ्रीकुएंसी फॉर दिस इंटरवल इज 15, फॉर दिस इंटरवल इज 12, फॉर दिस इंटरवल इज 18, फॉर दिस इंटरवल इज 24, फॉर दिस इंटरवल इज 21, ठीक है। सो हुण बच्चे देखो ये की होगा, जो फ्रीकुएंसी हैगी है दिस इज द लेंथ ऑफ द रैक्टेंगल, है याद रखना, जी फ्रीकुएंसी हैगी है नंबर ऑफ स्टूडेंट्स, नंबर ऑफ परसनस, है ना,
ਉਹ ਜਿਹੜਾ ਹੈਗਾ ਹੈ ਜਿਹੜਾ ਨੰਬਰ ਆਣਗੇ ਦੇ ਵਿਲ ਬੀ ਇੰਡੀਕੇਟਿਵ ਆਫ ਦੀ ਲੈਂਥ ਆਫ ਦੀ ਹਿਸਟੋਗ੍ਰਾਮ। ਠੀਕ ਹੈ, ਆਓ ਦੇਖੀਏ। ਸੋ ਬੱਚੋ ਅਸੀਂ ਇੱਥੇ ਤੱਕ, ਹੁਣ ਸਾਨੂੰ 24 ਤੱਕ ਮੈਕਸੀਮਮ ਫ੍ਰੀਕੁਐਂਸੀ 24 ਤੱਕ ਸੀ, ਸੋ ਮੈਨੂੰ 24 ਤੱਕ ਚਾਹੀਦਾ। ਅਤੇ ਅਗੇਨ ਮੈਂ ਕੀ ਕੀਤਾ, ਹੁਣ ਮੈਨੂੰ ਜੇ ਮੈਂ 2 ਦਾ ਬੋਕਸ ਲੈਂਦਾ ਤਾਂ ਫਿਰ ਉਹ ਹੋਰ ਉੱਪਰ ਚਲ ਜਾਣਾ ਸੀ। ਸੋ ਆਈਵ ਟੇਕਨ ਵਨ ਬੋਕਸ, ਵਨ ਯੂਨਿਟ ਆਫ ਦੀ ਸਕੁਏਅਰ ਆਫ ਦਾ ਗ੍ਰਾਫ, ਜਿਹੜਾ ਗ੍ਰਾਫ ਦਾ ਇੱਕ ਡੱਬਾ ਬਣਿਆ ਹੁੰਦਾ ਨਾ ਇਹਦਾ ਡਾਰਕ ਲਾਈਨ ਦਾ, ਉਹਨੂੰ ਮੈਂ ਲਿਆ ਵਨ ਯੂਨਿਟ ਇਜ ਇਕੁਅਲ ਟੂ 3 ਫ੍ਰੀਕੁਐਂਸੀ, ਮਤਲਬ ਕਿ 3 ਯੂਨਿਟਸ ਆਫ ਫ੍ਰੀਕੁਐਂਸੀ। ਸੋ ਇੱਥੇ ਲਿਖਾਂ 0, 3, 3 ਪਲੱਸ 3 6, 3 3 9, 3 4 ਦਾ 12, 3 5 ਦਾ 15, 3 6 ਦਾ 18, 3 7 ਦਾ 21, 3 8 ਦਾ 24। ਤੁਸੀਂ ਦੇਖੋ ਬੱਚਿਓ, ਇਹ ਸਾਰੇ ਜਿਹੜੇ ਥੋੜ੍ਹਾ ਆਈਡੀਆ ਵੀ ਲੱਗ ਜਾਂਦਾ, ਕੋਮਨ ਸੈਂਸ ਵੀ ਯੂਜ਼ ਕਰ ਸਕਦੇ ਹਾਂ। ਇਹ ਜਿੰਨੀ ਫਿਗਰਸ ਹੈਗੀਆਂ ਨੇ ਦੇ ਆਰ ਮਲਟੀਪਲਸ ਆਫ 3, 21 ਹੈ ਨਾ, ਮਲਟੀਪਲ ਆਫ 3, 24 ਮਲਟੀਪਲ ਆਫ 3, 18 ਮਲਟੀਪਲ ਆਫ 3, 12 ਮਲਟੀਪਲ ਆਫ 3, 15 ਆਲਸੋ ਮਲਟੀਪਲ ਆਫ 3। ਸੋ ਅਸੀਂ ਯੂਨਿਟਸ ਜਿਹੜੀਆਂ, ਸਕੇਲ ਜਿਹੜਾ ਹੈ, ਇਸ ਢੰਗ ਦੇ ਨਾਲ ਵੀ ਚੂਜ਼ ਕਰ ਸਕਦੇ ਹਾਂ ਤਾਂ ਕਿ ਸਾਡਾ ਕੰਮ ਆਸਾਨ ਹੋ ਜਾਏ। ਅਤੇ ਇੱਥੇ ਬੱਚੇ ਨੂੰ ਕਲਾਸ ਇੰਟਰਵਲ ਬਣਾਵਾਂਗੇ ਸਿਮਿਲਰਲੀ ਜਿੱਦਾਂ ਮਾਰਕਸ ਦਾ ਬਣਾਇਆ ਸੀ ਉੱਪਰ। ਸੋ 0 to 20, 20 to 40, 40 to 60, 60 to 80, 80 to 100, ਇੱਥੇ ਲਿਖਾਂਗੇ ਫ੍ਰੀਕੁਐਂਸੀ। ਠੀਕ ਹੈ, ਸੋ 0 to 20 ਫ੍ਰੀਕੁਐਂਸੀ ਵਾਸ 15, ਸੋ ਇੱਥੇ 15 ਦੇ ਨਾਲ ਇਹ ਬਣ ਗਿਆ ਰੈਕਟੈਂਗਲ। 20 to 40 ਦੀ ਫ੍ਰੀਕੁਐਂਸੀ ਵਾਸ 12, ਸੋ ਇੱਥੇ 12 ਇਹ ਬਣ ਗਿਆ। 40 to 60 ਫ੍ਰੀਕੁਐਂਸੀ ਵਾਸ 18, ਸੋ 18 ਦੇ ਪੈਰਲਲ, 18 ਦੇ ਕੋਰਸਪੋਂਡਿੰਗ ਹੈ। ਜਿਹੜੀ ਬੱਚੋ ਵਿਡਥ ਲੈਣੀ ਹੈ ਨਾ, ਵਿਡਥ ਆਫ ਦੀ ਰੈਕਟੈਂਗਲ, ਉਹ ਕੋਂਸਟੈਂਟ ਰਹੇਗੀ, ਓਨਲੀ ਦੀ ਲੈਂਥ ਵਿਲ ਚੇਂਜ। ਲੈਂਥ ਅਲੱਗ ਅਲੱਗ ਹੋਏਗੀ, ਵਿਡਥ ਸੇਮ ਰਹੇਗੀ। ਠੀਕ ਹੈ, ਫਿਰ ਆ ਗਿਆ 60 to 80 ਇੰਟਰਵਲ 'ਚ ਫ੍ਰੀਕੁਐਂਸੀ ਵਾਸ 24, ਸੋ ਇੱਥੇ 24 ਇਹ ਬਣ ਗਿਆ ਰੈਕਟੈਂਗਲ। ਸੇ ਅਤੇ ਇਹ ਆਪਣਾ 80 to 100 ਇੰਟਰਵਲ ਫ੍ਰੀਕੁਐਂਸੀ ਵਾਸ 21, ਸੋ ਇੱਥੇ ਇਹ 21 ਆ ਗਿਆ। ਇੱਥੇ ਸਕੇਲ ਲਿਖ ਦੇਣਾ ਬੱਚਿਓ, ਇੱਥੇ ਕਲਾਸ ਇੰਟਰਵਲ, ਇੱਥੇ ਫ੍ਰੀਕੁਐਂਸੀ, ਐਂਡ ਦੀ ਆਨਸਰ ਇਜ਼ ਡਨ। ਫੁੱਲ ਮਾਰਕਸ ਇਹਦੇ ਵਿੱਚ ਤੁਹਾਡੇ ਆ ਜਾਣਗੇ। ਠੀਕ ਹੈ, ਅੱਗੇ ਚਲੀਏ। ਕੁਸ਼ਚਨ ਨੰਬਰ 3, ਡਰਾ ਹਿਸਟੋਗ੍ਰਾਮ ਆਫ ਦੀ ਫੋਲੋਇੰਗ। ਹੁਣ ਹੈਗਾ ਵੇਟ, ਠੀਕ ਹੈ, ਹੁਣ ਵੇਟ ਹੈਗਾ, ਅਤੇ ਇਹਨਾਂ ਨੇ ਕਲਾਸ ਇੰਟਰਵਲ ਇਹਨਾਂ ਨੇ ਸਪੈਸੀਫਾਈ ਕੀਤਾ ਕਿ ਵੇਟ ਹੈਗਾ 25 to 30। ਹੁਣ ਬੱਚੇ ਵੇਟ 0 ਤੋਂ ਸ਼ੁਰੂ ਤਾਂ ਨਹੀਂ ਹੋਏਗਾ, ਕਿਸੇ ਬੰਦੇ ਦਾ ਭਾਰ ਜੇ ਲੈਣਾ ਹੈ ਅਤੇ ਕੁਛ ਤਾਂ ਭਾਰ ਹੋਏਗਾ ਨਾ ਉਹਦਾ। ਸੋ ਇਹ ਘੱਟ ਤੋਂ ਘੱਟ ਭਾਰ ਜਿਹੜਾ ਹੈ 25 ਤੋਂ ਉੱਪਰ ਆ ਰਿਹਾ, ਮਤਲਬ 25 ਜਾਂ 25 ਤੋਂ ਉੱਪਰ। ਸੋ 25 to 30 2%, 30 to 35 8%, 35 to 40 kg 13%, 40 to 45 kg 15%, 45 to 50 kg 10%, 50 to 50 kg 12%। ਠੀਕ ਹੈ ਬੱਚਿਓ, ਹੁਣ ਤੁਸੀਂ ਇੱਕ ਨੋਟ ਦੇਖੋ ਬੱਚਿਓ, ਇੱਥੇ 0 ਤੋਂ ਸਟਾਰਟ ਨਹੀਂ ਹੋ ਰਿਹਾ, 25 ਤੋਂ ਸਟਾਰਟ ਹੋ ਰਿਹਾ। ਅਤੇ ਕਲਾਸ ਇੰਟਰਵਲ ਕੀ ਹੈ ਬੱਚਿਓ, ਮਤਲਬ ਕਿ ਜੋ ਕਲਾਸ ਸਾਈਜ਼ ਕੀ ਹੈ, 25 to 30। ਸੋ 30 ਚੋਂ 25 ਘਟਾਵਾਂਗੇ ਤਾਂ ਕੀ ਆ ਜਾਏਗਾ, 5। ਇਟ ਮੀਨਸ ਕਲਾਸ ਸਾਈਜ਼ ਇਜ਼ 5। ਪਰ ਬੱਚੋ 0 to 25 ਤੇ ਬਣ ਜਾਂਦਾ ਹੈ 5 ਕਲਾਸ ਸਾਈਜ਼ ਬਣ ਜਾਣਗੇ, 0, 5, 10, 15, 25। ਇਹਦਾ ਮਤਲਬ ਹੈ ਕਿ ਇਹ 25 ਤੋਂ 0 ਦੀ ਦੂਰੀ ਬਹੁਤ ਜ਼ਿਆਦਾ ਹੈ, ਅਤੇ ਅਸੀਂ ਇਹਨੂੰ ਕਿਸ ਤਰ੍ਹਾਂ ਹੈਂਡਲ ਕਰਾਂਗੇ, ਇੱਕ ਨਵੀਂ ਚੀਜ਼ ਇਹਦੇ ਵਿੱਚ ਆਏਗੀ। ਠੀਕ ਹੈ, ਆਓ ਦੇਖੀਏ ਕਿਸ ਤਰ੍ਹਾਂ ਕਰਨਾ ਹੈ। ਇਹ ਦੇਖੋ, ਇਹ ਕਰਨਾ ਬੱਚਿਓ, ਜਦੋਂ ਕਲਾਸ ਸਾਈਜ਼ 0 ਤੋਂ ਸਟਾਰਟ ਨਾ ਹੋਵੇ, ਠੀਕ ਹੈ, 0 ਤੋਂ ਸਟਾਰਟ ਨਾ ਹੋਵੇ, ਅਤੇ ਦੂਜੀ ਗੱਲ ਹੈਗੀ ਹੈ, ਇਹ ਕਲਾਸ ਸਾਈਜ਼ ਦੇਖਣਾ ਹੈ ਕਿ 30 - 25 ਇਜ਼ 5, ਬਟ 25 - 0 ਇਜ਼ 25, ਉਹ ਸੇਮ ਨਹੀਂ ਹੈਗਾ। ਸੋ ਇਸ ਕਰਕੇ ਇਹਨੂੰ ਇੱਥੇ ਅਗਰ ਇਹਦੇ ਨਾਲ ਨਾਪ ਕੇ ਚੱਲਣਾ, ਫਿਰ ਤਾਂ ਮੇਰਾ 25 ਇੱਧਰੋਂ ਸ਼ੁਰੂ ਹੋਏਗਾ। ਦੇਖੋ 5, 10, 15, 20, 20, ਫਿਰ ਮੇਰਾ 25 ਇੱਧਰੋਂ ਸ਼ੁਰੂ ਹੋਏਗਾ, ਜਿਵੇਂ ਇੱਥੋਂ ਤੋਂ ਪੂਰਾ ਦਾ ਪੂਰਾ ਨਾਪਾਂ। ਸੋ ਪੂਰੀ ਲੰਬਾਈ ਨੂੰ ਮੈਂ ਛੋਟਾ ਕਰਕੇ ਇੱਦਾਂ ਦਿਖਾਤਾ, ਇਹ ਜਿੱਦਾਂ ਰੱਸੀ ਨੂੰ ਮੋੜਤਾ ਅਤੇ ਦਿਖਾਤਾ ਵੀ ਇਹ ਜਿਹੜੀ ਲੈਂਥ ਹੈਗੀ ਹੈ ਬੱਚਿਓ, ਇਹ 0 to 25 ਤੱਕ ਹੈਗੀ ਹੈ, ਅਤੇ ਲੈਂਥ ਨੂੰ ਪੂਰਾ ਇੱਥੇ ਤੱਕ ਨਹੀਂ ਅਸੀਂ ਦਿਖਾ ਰਹੇ, ਇਹਨੂੰ ਇਹਦਾ ਇਕੱਠਾ ਕਰ ਦਿੱਤਾ, ਇਹ ਵੱਟ ਪਾ ਦਿੱਤਾ, ਮਤਲਬ ਰੱਸੀ ਨੂੰ ਅਸੀਂ ਲੂਪ ਬਣਾ ਦਿੱਤਾ। ਇਹਦਾ ਮਤਲਬ ਇਹ ਦਰਸਾ ਰਿਹਾ ਹੈ ਕਿ ਇਹ ਜਿਹੜੀ ਲੰਬਾਈ ਹੈ ਅਸਲ ਵਿੱਚ 0 to 25 ਹੈ। ਠੀਕ ਹੈ, ਅਤੇ ਕਲਾਸ ਇੰਟਰਵਲ 25 ਤੋਂ ਸਟਾਰਟ ਹੋ ਰਿਹਾ, ਅਤੇ 0 to 25 ਸਟੇਟ ਲਾਈਨ ਨਹੀਂ ਹੈਗੀ, ਵਿੱਚ ਕਿੰਕ ਹੈਗਾ, ਇਹਨਾਂ ਵੀ ਇੱਥੋਂ ਦੀ ਨਾਪ ਕੇ ਚੱਲੋ, ਇੱਦਾਂ ਜਾਓ, ਉੱਪਰ ਜਾਓ, ਥੱਲੇ ਆਓ, ਇੱਦਾਂ ਜਾਓ, ਫਿਰ ਇੱਦਾਂ ਜਾਓ, ਅਤੇ ਤਾਂ 25 ਬਣੇਗਾ। ਕਿਉਂਕਿ ਇਹ ਪੂਰਾ ਹੋਰੀਜ਼ੋਂਟਲੀ 25 ਲਵਾਂਗੇ, ਫਿਰ ਸਾਡਾ ਗ੍ਰਾਫ ਹੈ ਪੂਰਾ ਬੜਾ ਦੇਖਣ ਨੂੰ ਅਗਲੀ ਲੱਗੇਗਾ, ਭੱਦਾ ਲੱਗੇਗਾ, ਅਜੀਬੋ ਗਰੀਬ ਲੱਗੇਗਾ। ਠੀਕ ਹੈ, ਇਹਦਾ ਇਹ ਪਰਪਸ ਹੁੰਦਾ ਇਹਦਾ ਕਿੰਕ ਬਣਾਉਣ ਦਾ। ਠੀਕ ਹੈ, ਹੁਣ ਬੱਚੋ ਸੇਮ ਉਸੇ ਤਰ੍ਹਾਂ ਕਰਾਂਗੇ, ਵੇਟ ਇਨ ਕੇ ਜੀ ਥੱਲੇ ਲਿਖਾਂਗੇ, ਜੋ ਕਲਾਸ ਇੰਟਰਵਲਸ ਹੈਗੇ ਨੇ 25, 30, 35, 40, 45, 50, 55। ਠੀਕ ਹੈ, ਇੱਥੇ ਤੱਕ ਹੈਗਾ। ਅਤੇ ਸਕੇਲ ਸਾਡੇ ਉਹ ਜਿਹੜੇ ਪਰਸਨ ਸੀਗੇ ਮੈਕਸੀਮਮ 15 ਸੀਗੇ,
ਤੇ 15 ਤੇ ਮੈਂ ਦੇਖਿਆ ਬੜੇ ਆਰਾਮ ਦੇ ਨਾਲ ਮੇਰਾ ਇੱਕ ਸਕੇਲ ਨੂੰ ਇੱਕ ਯੂਨਿਟ ਨੂੰ 2 ਪਰਸਨਸ ਲਵਾਂਗਾ ਤੇ ਮੇਰਾ ਆ ਜਾਏਗਾ। ਸੋ ਇਸ ਕਰਕੇ ਬੱਚੇ ਮੈਂ ਕੀ ਕੀਤਾ 0, 2, 4, 6, 8, 10, 12, 14, 15, ਠੀਕ ਹੈ ਜੀ। ਹੁਣ ਇਧਰੋਂ ਸ਼ੁਰੂ ਕਰਨਾ 25 ਤੋਂ, ਹੁਣ ਇਧਰੋਂ 0 ਤੋਂ ਨਹੀਂ ਸ਼ੁਰੂ ਕਰਨਾ, 25 ਤੋਂ ਸ਼ੁਰੂ ਕਰਨਾ। ਸੋ 25 ਟੂ 30 ਆਰ 4 ਪਰਸਨਸ। ਸੋ ਮੈਂ ਇੱਥੋਂ ਦੀ 4 ਲਿਆ, ਇਹ ਰੈਕਟੈਂਗਲ ਬਣਾਤਾ। ਫਿਰ 30 ਟੂ 35 ਕੇ ਜੀ ਆਰ 8 ਪਰਸਨਸ। ਸੋ ਮੈਂ ਇੱਥੋਂ ਦੀ ਉੱਪਰ ਲਿਆ, 8 ਤੱਕ ਲੈ ਕੇ ਗਏ, ਇਹ ਇਸ ਤਰ੍ਹਾਂ ਰੈਕਟੈਂਗਲ ਬਣਾਤਾ। ਅਤੇ 35 ਟੂ 40 ਕੇ ਜੀ ਆਰ 13 ਪਰਸਨ। ਸੋ ਇਹ 14 ਔਰ 12 ਦੇ ਵਿਚਕਾਰ ਲਿਆ ਸੈਂਟਰ 'ਚ 13, ਅਤੇ ਉਸੇ ਇੱਕੋ ਵਿਡਥ ਦਾ ਮੈਂ ਇੱਕ ਰੈਕਟੈਂਗਲ ਬਣਾ ਦਿੱਤਾ। 40 ਟੂ 45 ਇਜ 15 ਪਰਸਨ। ਸੋ 16 ਔਰ 14 ਦਾ ਸੈਂਟਰ ਲਿਆ, 15 ਆ ਗਿਆ। ਸੋ ਇਸ ਤਰ੍ਹਾਂ ਵਿਡਥ ਲੈ ਕੇ ਇਹ ਲੰਬੀ ਲਾਈਨ ਖਿੱਚ ਦਿੱਤੀ। ਹੁਣ ਅਗਲਾ ਆ ਗਿਆ 45 ਟੂ 50 ਇਜ 10 ਪਰਸਨ। ਸੋ 10 ਪਰਸਨ ਇਹ ਇੱਥੇ ਲਿਆ, ਇੱਥੋਂ ਦੀ ਲਾਈਨ ਖਿੱਚੀ ਅਤੇ ਇੱਦਾਂ ਲਾਈਨ ਡਰਾ ਕਰ ਦਿੱਤੀ। ਫਿਰ 50 ਟੂ 55 ਆਰ 12 ਪਰਸਨ। ਸੋ 12 ਦੇ ਨਾਲ ਇਹਦਾ ਮੈਚ ਕੀਤਾ, ਇੱਥੇ ਆ ਗਿਆ, ਇੱਥੋਂ ਲਾਈਨ ਉੱਪਰ ਕੰਟੀਨਿਊ ਕੀਤੀ, ਇਸ ਤਰ੍ਹਾਂ ਕਰਕੇ ਇਹ ਲਾਈਨ ਖਿੱਚ ਦਿੱਤੀ। ਇੱਥੇ ਤੁਸੀਂ ਬਿੰਦੀਆਂ ਪਾ ਦਿਓ, ਸ਼ੇਡ ਪਾ ਦਿਓ, ਮੈਂ ਰੰਗ ਦਿਖਾ ਦਿੱਤੇ ਨੇ ਅਲੱਗ ਅਲੱਗ, ਹੈ ਨਾ। ਤੁਸੀਂ ਸ਼ੇਡਿੰਗ ਕਰ ਸਕਦੇ ਹੋ ਜਾਂ ਇਸ ਤਰ੍ਹਾਂ ਹੀ ਛੱਡ ਸਕਦੇ ਹੋ, ਡਾਰਕ ਕਰ ਸਕਦੇ ਹੋ, ਮਾੜੀ ਪੈਨਸਿਲ ਕਲਰ ਪੈਨਸਿਲ ਹੁੰਦੀਆਂ ਜਿਹੜੀਆਂ, ਉਹਦੇ ਨਾਲ ਹਲਕਾ ਹਲਕਾ ਤੁਸੀਂ ਰੰਗ ਕਰ ਸਕਦੇ ਹੋ, ਜਾਂ ਇਹਦਾ ਸ਼ੇਡਿੰਗ ਕਰ ਦਿਓ ਮਾੜੀ ਜਿਹੀ, ਠੀਕ ਹੈ। ਇਹ ਕ੍ਰੋਸ ਸਲਾਂਟਿੰਗ ਲਾਈਨਸ ਕਰ ਸਕਦੇ ਹੋ, ਹੋਰੀਜ਼ੋਂਟਲ ਲਾਈਨਸ ਕਰ ਸਕਦੇ ਹੋ, ਵਰਟੀਕਲ ਲਾਈਨਸ ਦੀ ਕਰ ਸਕਦੇ ਹੋ, ਅਤੇ ਇੱਦਾਂ ਉੱਪਰ ਲਿਖ ਦੇਣਾ ਨਾਲ 12, 10, 15, 13, 8, 4। ਹੁਣ ਬੱਚੇ ਇਹਦਾ ਫਾਇਦਾ ਕੀ, ਹਿਸਟੋਗ੍ਰਾਮ ਦਾ ਟੇਬਲ ਦੀ ਬਜਾਏ ਇਹ ਜ਼ਿਆਦਾ ਸੌਖਾ ਹੈ, ਗ੍ਰਾਫ ਦੇਖਦੇ ਪਤਾ ਲੱਗ ਜਾਂਦਾ ਹੈ ਕਿ ਮੈਕਸੀਮਮ ਨੰਬਰ ਆਫ ਪਰਸਨਸ ਆਰ ਇਨ ਦਿਸ ਰੇਂਜ। ਇਹ ਵਾਲਾ 40 ਟੂ 45 ਕੇ ਜੀ ਵਾਲੇ ਬੰਦੇ ਸਭ ਤੋਂ ਜ਼ਿਆਦਾ ਨੇ 15, ਅਤੇ ਸਭ ਤੋਂ ਘੱਟ ਬੰਦੇ ਨੇ 4, 25 ਟੂ 30 ਕੇ ਜੀ ਵਾਲੇ। ਜਿਹੜਾ ਬੱਚਾ ਜਿਹੜਾ ਬੰਦਿਆਂ ਦਾ ਭਾਰ 25 ਤੋਂ 30 ਕਿਲੋ ਹੈਗਾ ਉਹ ਸਿਰਫ 4 ਨੇ, ਜਿਹਨਾਂ ਬੰਦਿਆਂ ਦਾ ਭਾਰ 40 ਤੋਂ 45 ਕਿਲੋ ਹੈ ਉਹ 15 ਹੈਗੇ ਨੇ, ਠੀਕ ਹੈ। ਸੋ ਇਸ ਤਰ੍ਹਾਂ ਬੱਚਿਓ ਇਹ ਹਿਸਟੋਗ੍ਰਾਮ ਜਿਹੜਾ ਹੁੰਦਾ ਹੈ ਇਟ ਇਜ਼ ਐਨਦਰ ਵੇ ਆਫ ਡਿਪਿਕਟਿੰਗ ਦੀ ਡਾਟਾ। ਇੱਕ ਤਾਂ ਫ੍ਰੀਕੁਐਂਸੀ ਡਿਸਟ੍ਰੀਬਿਊਸ਼ਨ ਟੇਬਲ ਅਸੀਂ ਪਹਿਲੇ ਪੜ੍ਹਿਆ ਸੀਗਾ, ਇਹ ਹੈਗਾ ਸੀ ਹਿਸਟੋਗ੍ਰਾਮ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਅਭਿਆਸ ਨੰਬਰ ਮਤਲਬ ਕਿ ਐਕਸਰਸਾਈਜ਼ ਨੰਬਰ 4.2 ਦੇ ਫਸਟ 3 ਕੁਐਸਚਨਸ। ਸੋ ਤੁਸੀਂ ਇਸੀ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ, ਅਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।